ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮੋਰਨਿੰਗ, ਆਈ ਹੋਪ ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸਵੇਰ ਦੇ ਬੱਜੇ ਨੇ 9:00 ਅਤੇ ਅੱਜ ਦਿਨ ਵਧੀਆ ਲੱਗਿਆ, ਧੁੱਪ ਨਿਕਲੀ ਆ ਅਤੇ ਖਲਾਰਾ ਦੇਖ ਕੇ ਤੁਹਾਨੂੰ ਸਮਝ ਆ ਗਿਆ ਹੋਊਗਾ ਵੀ ਤਿਆਰੀਆਂ ਸ਼ੁਰੂ ਆ। ਸਾਰਾ ਟੈਂਟ ਉੱਟ ਲੱਗੀ ਜਾਂਦਾ ਅਤੇ ਹਲਵਾਈ ਵੀ ਆ ਗਿਆ, ਸਮਾਨ ਸਮੂਨ ਲਾ ਕੇ ਹਟੇ ਹਾਂ, ਬੁਰੀ ਵੀ ਆਉਂਦਾ ਤੁਰਿਆ। ਟੈਂਟ ਲੱਗ ਗਿਆ ਬਾਈ ਲਾਉਣ ਅਤੇ ਆਪਣੀ ਗੱਡੀ ਖੜ੍ਹੀ ਹੈ ਤਿਆਰ, ਪਰਚੀ ਜੇਬ 'ਚ ਹੈ ਅਤੇ ਆਪਾਂ ਚੱਲੇ ਹਾਂ। ਦੂਸਰਾ ਤੁਹਾਨੂੰ ਸੱਚ ਹਲਵਾਈ ਵੀ ਦਿਖਾ ਦੀ, ਹਲਵਾਈ ਆਪਣਾ ਚੱਲ ਪਿਆ ਕੰਮ ਅਤੇ ਮੈਂ ਹੁਣ ਚੱਲਾਂ ਮੰਡੀ ਨੂੰ, ਮੰਡੀ ਕੋਲ ਲਿਆਉਣ ਲੱਗੇ ਹਾਂ ਸਮਾਨ। ਇੱਧਰ ਕੜਾਹਾ ਰੱਖ ਤਾ ਲੱਡੂਆਂ ਵਾਲਾ, ਚਲੋ ਜੀ। ਅਤੇ ਹੁਣ ਮੈਂ ਚੱਲਾਂ ਮੰਡੀ ਨੂੰ ਸਬਜ਼ੀਆਂ ਸੁਬਜ਼ੀਆਂ ਲਿਆਉਣ, ਕਿਉਂਕਿ ਟਾਈਮ ਨਾਲ ਹੀ ਲਿਆਈਏ ਯਾਰ, ਮੁੜ ਕੇ ਨਾ ਫਿਰ ਦੂਸਰਾ ਆਪਣਾ ਵਿੱਚ ਹੀ ਰਹਿ ਜੂਗਾ ਕੰਮ। ਅਤੇ ਇੱਕ ਸਾਡੇ ਹੈਗੀਆਂ ਵੋਟਾਂ, ਉਹਦੇ ਕਰਕੇ ਫਿਰ ਥੋੜ੍ਹਾ ਜਿਹਾ ਜ਼ਿਆਦਾ ਆ ਵੀ ਬੰਦਾ ਸਾਰੇ ਵੋਟਾਂ ਵਾਟਾਂ ਪਾਉਣ ਗਏ ਵੇ ਆ ਹਜੇ, ਅਤੇ ਹਜੇ ਕੋਈ ਵੀ ਆਇਆ ਨਹੀਂ ਗਾ ਇੰਨਾ, ਮਤਲਬ ਕੰਮ ਕਾਰ ਜਿਹੜੇ ਪਾ ਆਏ ਉਹ ਆ ਗਏ, ਜਿਨ੍ਹਾਂ ਨੇ ਹਜੇ ਪਾਉਣੀਆਂ ਉਹ ਆਇਆ ਨਹੀਂ। ਅਤੇ ਚਲੋ ਕੋਈ ਗੱਲ ਨਹੀਂ, ਕਰਦੇ ਜੀ ਸ਼ੁਰੂ ਅੱਜ ਦਾ ਵਲੋਗ, ਵੇਣੇ ਫਿਰ ਕੀ ਬਣਦਾ ਜੁੜਦਾ ਅੱਜ। ਹੁਣ ਮੈਂ ਮੰਡੀ ਨੂੰ ਜਾ ਆਇਆ ਵਾਂ, ਮੰਡੀ ਦਾ ਕੰਮ ਨਿਬੇੜਿਆ ਵਾਂ ਟਾਈਮ ਨਾਲ ਹੀ। ਸਬਜ਼ੀ ਲੈ ਲਈ, ਉਹ ਵੀ ਸਬਜ਼ੀ ਆਪਾਂ ਲੈ ਲਈ ਅਤੇ ਠੀਕ ਹੈ ਜੀ। ਲਓ ਬਈ 11 ਹੀ ਵੱਜ ਗਏ, ਕਰਦੇ ਕਰਾਉਂਦਿਆਂ ਨੂੰ ਇੱਧਰ ਸਬਜ਼ੀਆਂ ਸੁਬਜ਼ੀਆਂ ਖਿਲਾ, ਸਬਜ਼ੀ ਤਾਂ ਹੈ ਹੀ ਨਹੀਂ, ਸਬਜ਼ੀਆਂ ਬਾਹਰ ਲੈ ਗਏ। ਮੇਰੀ ਖਿਚੜੀ ਵਿਚਾਲੇ ਹੀ ਪਈ ਆ, ਦੇਖਦੇ ਆ ਬਣਦੀ ਹੈ ਕਿ ਨਹੀਂ ਬਣਦੀ। ਤਕਦੀਰ ਵਾਲੀ ਥਾਲੀ ਚ ਰੋਟੀ ਖਾਈ ਜਾਂਦੀ ਆ ਰਾਣੀ, ਪੁੱਛ ਕੇ ਆਈ ਆ ਬਸ। ਚਲੋ ਸਤਿ ਸ੍ਰੀ ਅਕਾਲ, ਹਾਂ ਫਿਰ ਲਾ ਲਾਂਗੇ ਭਾਬੀ, ਰੋਟੀ ਦਵਾਂ ਤੈਨੂੰ ਪਾ ਕੇ। ਸਾਰੇ ਕੰਮ ਸਵਾਲ ਜੀ, ਅੱਜ ਮੂੰਹ ਵੀ ਚਾਉਣਾ ਹੱਥ ਨੇ ਕਿੰਨੂ ਦਾ ਹੋਰ ਚੱਲ ਕਵੇ ਚਾਹੀਦਾ ਮਾਈਆਂ।
ਤਕਦੀਰ ਸਾਡੀ ਭੂਆ ਦਾ ਵੇ ਆ, ਤਕਦੀਰ ਨੂੰ ਗੋਡੇ ਗੋਡੇ ਚਾ। ਓਏ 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 ਲਓ ਵੀ ਡੈਕੋਰੇਸ਼ਨ ਸਾਰੀ ਹੋ ਗਈ ਆ, ਬਾਪੂ ਆ ਗਿਆ ਆ, ਮਹਿੰਦੀ ਵਾਲੇ ਵੀ ਆ ਗਿਆ, ਬਾਪੂ ਵੀ ਆ ਗਿਆ, ਮੈਂ ਹਜੇ ਉਹਨਾਂ ਕੱਪੜਿਆਂ 'ਚ ਹੀ ਹਾਂ। ਇੱਧਰ ਰੋਟੀ ਬਣਦੀ ਆ, ਇੱਧਰ ਰਾਣੀ ਭੈਣ ਜੀ ਭਾਂਡੇ ਧੋਂਦੀ ਆ, ਇੱਧਰ ਹਲਵਾਈ ਲੱਗਾ, ਇੱਧਰ ਪੂਰੀ ਰੋਟੀ ਖਾਂਦਾ, ਇੱਧਰ ਮਠਿਆਈ ਨਿਕਲਦੀ ਆ, ਅਤੇ ਇੱਧਰ ਸਾਰਾ ਟੈਂਟ ਟੁੰਟ ਦਾ ਸਮਾਨ ਆ ਗਿਆ, ਠੀਕ ਆ। ਅਤੇ ਇੱਧਰ ਟੈਂਟ ਲੱਗੀ ਜਾਂਦਾ, ਲੀੜੇ ਲਾਉਣੇ ਆ, ਉਹਨਾਂ ਨੂੰ ਕੱਪੜਾ ਦੇਣਾ, ਉਹ ਮਹਿੰਦੀ ਵਾਲੇ ਖੜ੍ਹੇ ਆ, ਸਾਰਾ ਸੈਟਅਪ ਨਾਲ ਹੀ ਰੋਟੀਆਂ ਖਾ ਕੇ ਆ ਗਈ। ਅਤੇ ਮੈਂ ਹਜੇ ਉਹਨਾਂ ਕੱਪੜਿਆਂ 'ਚ ਹੀ ਹਾਂ, ਕਿਉਂਕਿ ਮੈਂ ਹਜੇ ਕੰਮ ਕੁੰਮ ਕਰਦੀ ਪਈ ਸੀ ਅਤੇ ਟਾਈਮ ਨਹੀਂ ਲੱਗਾ, ਇਸ ਕਰਕੇ ਬਸ ਹੁਣ ਮੈਂ ਇਸ ਤੋਂ ਬਾਅਦ ਰੋਟੀ ਰੋਟੀ ਸਾਰਿਆਂ ਨੂੰ ਦੇ ਦਿੱਤੀ ਆ। ਮਹਿਕਦੀਪ ਸਬਜ਼ੀ ਲੈਣ ਗਏ ਹਾਂ, ਜਦੋਂ ਰੋਟੀ ਰੋਟੀ ਦੇ ਦਿੱਤੀ ਉਦੋਂ ਬਾਅਦ ਆ ਜਿਹੜਾ ਆਪਾਂ, ਮੈਂ ਤਾਂ ਰੋਟੀ ਖਾਣੀ ਨਹੀਂ ਕਿਉਂਕਿ ਮੈਂ ਠੀਕ ਨਹੀਂ ਹੈਗੀ, ਮੰਮੀ ਖਿਚੜੀ ਬਣਾਉਣਗੇ, ਮੈਂ ਖਿਚੜੀ ਖਾਊਂਗੀ, ਖਿਚੜੀ ਖਾ ਕੇ ਉਸ ਤੋਂ ਬਾਅਦ ਮੈਂ ਜਿਹੜਾ ਨਹਾ ਕੇ ਵਾਲ ਵੀ ਨਹੀਂ ਧੋਤੇ ਗਏ, ਹੈੱਡ ਵਾਸ਼ ਹੁਣ ਮੈਂ ਸੋਚਿਆ ਵੀ ਕੱਲ੍ਹ ਨੂੰ ਹੀ ਕਰਾ ਲੂੰਗੀ ਉੱਥੇ ਜਾ ਕੇ ਪ੍ਰਿੰਸ ਕੋਲ, ਅਤੇ ਫਿਲਹਾਲ ਘੇਰਾ ਮੇਰੇ ਕਰਜ਼ ਹੋਏ ਆ, ਮੈਂ ਇੱਦਾਂ ਰੱਖੂੰਗੀ, ਠੀਕ ਆ। ਤਕਦੀਰ ਕਿਹਦਾ ਵਿਆਹ ਗਾ? ਮੋੜ ਦੋ ਇਹਨੂੰ, ਮੋੜ ਦੋ ਥੱਲਿਓ ਜਰਾਬਾਂ ਨੂੰ, ਥੱਲੇ ਉਤਰ ਕੇ ਪੁੱਛੋ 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 ਪੁੱਛੋ, ਚਲੋ ਆ ਜਾ ਆ ਜਾ। ਲਓ ਵੀ ਮਹਿੰਦੀ ਹੋ ਗਈ ਆ ਸਟਾਰਟ, ਕਿੱਦਾਂ ਦੀ ਲੱਗ ਰਹੀ ਹੈ ਦੀਦੀ? ਬਹੁਤ ਸੋਹਣੀ ਆ। ਰਾਜੂ ਲਾਉਂਦਾ ਤਾਂ, ਰਾਜੂ ਕਹੀ ਜਾਣੀ, ਬਿੱਕੀ ਬਿੱਕੀ ਲਾਉਂਦਾ ਤਾਂ ਬਹੁਤ ਸੋਹਣੀ ਆ, ਤਾਂ ਹੀ ਬਿੱਕੀ ਨੂੰ ਲੈ ਕੇ ਆਈਦਾ ਇਹ ਵਾਰੀ, ਲਹਿੰਗੇ 'ਚ ਵੀ ਮੋਰਨੀ ਆ, ਮਹਿੰਦੀ 'ਚ ਵੀ ਮੋਰਨੀ ਆ, ਤਾਂ ਹੀ ਅਸੀਂ ਆਹ ਵਾਲਾ ਸਿਲੈਕਟ ਕੀਤਾ ਕਿਉਂਕਿ ਲਹਿੰਗੇ ਦੀਦੀ ਵਾਲਾ ਫੋਨ ਫੜਾਈ ਇੱਕ ਵਾਰੀ। ਲੱਡੂ ਵਾਲਾ ਬੰਦਾ ਸਾਡਾ ਮੇਨ ਬੰਦਾ ਇਹੀ ਆ ਸਾਡਾ, ਸਾਰੇ ਕੰਮਾਂ ਨੂੰ, ਲੱਡੂ ਰੋਟੀ ਪਾਣੀ ਸਾਰੀ ਇਹਨਾਂ ਦੀ ਨਿਗਰਾਨੀ ਹੇਠ ਹੋ ਰਿਹਾ, ਹੈਨਾ ਮੇਨ ਬੰਦਾ ਹੀ ਆ। ਗੱਡੀ ਲੈ ਜੀ ਗਿਆ, ਲਓ ਵੀ ਟੈਂਟ ਤਾਂ ਲੱਗ ਗਿਆ ਸੀਗਾ, ਅਤੇ ਮਹਿੰਦੀ ਵੀ ਲੱਗੀ ਜਾਂਦੀ ਆ, ਅਤੇ ਬਾਕੀ ਉੱਧਰ ਲੱਡੂ ਲੱਡੂ ਵੀ ਵੱਟੀ ਜਾਂਦੇ ਆ, ਚੱਲੀ ਜਾਂਦਾ ਕੰਮ। ਅੱਛੀ ਸੀ ਲਗਾਉਣਾ, ਨਹੀਂ ਵੀਡੀਓ ਮੈਂ ਗਲਤ ਬੋਲ ਦੂੰਗਾ, ਇਹਦੇ ਨਾਲ ਚੱਲਦਾ ਮੇਰਾ ਮਜ਼ਾਕ ਬਾਈ। ਨੇਲ ਐਕਸਟੈਂਸ਼ਨ, ਗੱਗੂ ਦੀ ਨੇਲ ਐਕਸਟੈਂਸ਼ਨ ਘਰੇ ਹੀ ਹੋ ਰਹੀ ਹੈ, ਗੱਗੂ ਟਾਈਮ ਨਾਲ ਲਵਾ ਲਓ ਮਹਿੰਦੀ ਮੁੰਦੀ, ਬਸ ਮੈਂ ਤਾਂ ਚੱਲੀ ਹਾਂ, ਅਤੇ ਹੋਰ
ਆਪਾਂ ਬਈ ਚੱਲ ਗਏ ਵੋਟਾਂ ਪਾਉਣ, ਹੋਰ ਨਵੇੜ ਕੇ ਕੰਮ ਬਾਅਦ ਚ ਮਹਿੰਦੀ ਲੱਗੀ ਕਿਵੇਂ ਜਾਣੀ ਆ ਇਹ, ਹੁਣ ਵੇਲ ਆ ਉੱਥੇ, ਹੁਣ ਤਾਂ ਵੇਲ ਆ ਅਸੀਂ ਪਾਏ, ਹੁਣ 5 ਮਿੰਟਾਂ ਚ ਪੈ ਜਾਣੀ ਵੋਟ, ਅੱਛੀ ਵੋਟ ਵਾਲੇ ਨੂੰ ਕਹਿਣਾ ਪੈਣਾ ਇਹਨਾਂ ਨੇ ਨੌ ਕਰਾਏ ਵੇ ਟਾਈਮ ਸਾਈਡ ਤੇ ਲਾਵੇ। ਗੱਗੂ ਦੀ ਵਾਰੀ ਆ ਗਈ, ਸੋਹਣੀ ਲੱਗੀ, ਬਹੁਤ ਸੋਹਣੀ, ਸਿੰਪਲ ਜੀ ਲਵਾਈ ਵਾਲੀ, ਉਹ ਨਹੀਂ ਲਵਾਈ, ਠੀਕ ਹੈ ਨਾ, ਥੋੜੀ ਬਾਹ ਤਾਂ ਕਰਿਓ ਦੀਦੀ ਦੀ, ਤਾਂ ਮਹਿੰਦੀ ਲੱਗ ਗਈ ਆ, ਸ਼ਾਦੀ ਕਰਨਾ ਕਿਹੜਾ ਸੋਖਿਆ ਜੀ, ਸ਼ਾਦੀ ਕਰਾਉਣਾ ਸਭ ਤੋਂ ਔਖਾ ਹੈ, ਵਿੱਕੀ ਦੀ ਹੋਈ ਨਹੀਂ ਹੈ ਨਾ, ਵਿੱਕੀ ਨੂੰ ਤਾਂ ਗੱਲਾਂ ਆਉਣੀਆਂ, ਬਸ 2 ਸਾਲਾਂ ਬਾਅਦ ਟੰਗਿਆ ਜਾਊਂਗਾ ਤੂੰ ਵੀ, ਹੋਰ ਇਹਨੂੰ ਵੀ ਭਾਰੀ ਕਰਾ ਲਾ, ਭਾਰੀ ਹੋ ਜੂਗੀ, ਤੂੰ ਪਾਈ, ਤੂੰ ਭਾਰੀ ਲਵਾਉਂਦੀ, ਗੱਗੂ ਨੂੰ ਰਿਗਰੈਟ ਹੋ ਰਿਹਾ, ਗੱਗੂ ਕਹਿੰਦੀ ਮੈਂ ਹਲਕ ਹੀ ਲਗਾ ਲਈ, ਸਿੱਧੀ ਰੱਖ ਲਓ ਨਾ ਇਹਦੇ ਤੇ, ਆਕੜੀ ਪਈ ਹੈ, ਪਾਸਾ ਲੈ ਲਓ ਐਂ ਤਾਂ, ਨੋ ਥੱਲੇ ਡੀ ਮੜਾ, ਉੱਚੀ ਬੋਲ, ਮੈਂ ਇੱਥੇ ਹੀ ਆਉਣੀ ਤੇਰੇ ਕੋਲ, ਖੜ ਜਾ, ਕੀ ਹੁਣ ਬੋਲ, ਹੁਣ ਮੈਂ ਆਇਆ ਸੀ ਕੱਪੜੇ ਫੜਨ, ਜਿਹੜੇ ਕਿ ਤਿਆਰ ਹੋਏ ਪਏ ਸੀਗੇ, ਜਿਹੜੇ ਰਹਿੰਦੇ ਸੀਗੇ ਫੜਨ ਵਾਲੇ, ਭੈਣ ਦੇ ਆ ਸੂਟ ਦੇ ਵਿੱਚ, ਇੱਕ ਗੱਗੂ ਦਾ ਸੂਟ ਆ ਮੇਰੇ ਖਿਆਲ 'ਚ, ਅਤੇ ਹੁਣ ਘਰ ਮੰਨ ਲਓ ਮਹਿੰਦੀ ਮੁੰਦੀ ਤਾਂ ਲਵਾਈ ਜਾਂਦੀਆਂ, ਜੋ ਤਰਗੀਆਂ ਜੋ ਤਾਂ ਨਹੀਂ ਮੇਰੇ ਹਿਸਾਬ ਨਾਲ ਹਜੇ ਲੱਗੀ, ਅਤੇ ਹੋਰ ਸਾਰੀਆਂ ਜਿਹੜੀਆਂ ਵੀ ਕੁੜੀਆਂ ਚਿੜੀਆਂ ਜਿਨ੍ਹਾਂ ਨੇ ਲਵਾਉਣੀ ਆ ਉਹ ਸਾਰੀਆਂ ਲਵਾਈ ਜਾਂਦੀਆਂ, ਅਤੇ ਮਹਿੰਦੀ ਦੇ ਤਾਂ ਇੱਦਾਂ ਹੀ ਹੁੰਦਾ ਵੀ ਮਹਿੰਦੀ ਤਾਂ ਬਸ ਕੁੜੀਆਂ ਦਾ ਹੀ ਹੁੰਦਾ ਵੀ ਮਹਿੰਦੀ ਲੱਗੀ ਜਾਂਦੀ ਹੈ ਅਤੇ ਲਵਾਈ ਜਾਂਦੀਆਂ, ਅਤੇ ਬਾਕੀ ਹੁਣ ਆਪਾਂ ਜਿਹੜਾ ਆ ਇਸ ਤੋਂ ਬਾਅਦ ਬਸ ਨਹਾਈ ਧੋਈ ਦਾ ਚਾਹ ਪਾਣੀ ਲੱਗ ਜੂਗਾ, ਅਤੇ ਉਸ ਤੋਂ ਬਾਅਦ ਜਿਹੜਾ ਆ ਜਿਨ੍ਹਾਂ ਨੂੰ ਵੀ ਆਪਾਂ ਬੁਲਾਇਆ ਉਹ ਆ ਜਾਣਗੇ ਜਿਹੜੇ ਵੀ ਹੈ ਨਾ ਰਿਲੇਟਿਵ ਆ, ਅਤੇ ਬਸ ਉਸ ਤੋਂ ਬਾਅਦ ਆਪਣਾ ਜਿਹੜਾ ਚੱਲ ਪਊਗਾ ਨਹਾਈ ਧੋਈ ਦਾ ਕੰਮ, ਅਤੇ ਬਸ ਅੱਜ ਦੇ ਦਿਨ ਦਾ ਇੰਨਾ ਕਿ ਆਪਣਾ ਜਿਹੜਾ ਹੈਗਾ ਆ ਫਾਈਨਲੀ ਵਾਰੀ ਆ ਗਈ ਆ ਗਈ, ਕੰਮ ਕਰ ਸਾਰੇ ਨਿਬੇੜ ਕੇ ਸਾਰਿਆਂ ਨੂੰ ਸਾਰਿਆਂ ਦਾ ਸਮਾਨ ਦੇ ਕੇ, ਅਤੇ ਬਸ ਹੁਣ ਮੇਰੇ ਘਰ ਵਾਲੇ ਦਾ ਵੀ ਕੁੜਤਾ ਪਜਾਮਾ ਰਹਿ ਗਿਆ ਉਹ ਦੇਣਾ ਉਹਨੂੰ, ਮੇਰੇ ਸਾਰੇ ਕੰਮ ਫਿਨਿਸ਼ ਹੋਣ, ਮੈਂ ਮਹਿੰਦੀ ਲਵਾਉਣੀ, ਹੱਥ ਕਰਿਓ ਨਾਨੀ ਇੱਧਰ ਵੇਖੋ ਕੀ ਕੰਮ ਹੀ।
ਲੋ ਵੀ ਫਾਈਨਲੀ ਜੋਤ ਦੀ ਵਾਰੀ ਵੀ ਆ ਗਈ। ਸਾਰਿਆਂ ਦਾ ਕੰਮ ਡਨ ਕਰ ਗਏ। ਚਲੋ ਅੱਛੀ ਸੀ ਲਗਾਣਾ ਵੀਡੀਓ ਮੈਂ ਬੋਲ ਦੂੰਗਾ। ਅੱਜ ਸੇੜਿਆ ਨੇ ਤੈਨੂੰ ਨਾ। ਚਲੋ ਮੰਮੀ ਨੇ ਵੀ ਲਵਾ ਲਈ। ਹਾਏ ਬੇਬੀ 9 ਵਜੇ ਆਉਣ ਵਾਲੇ। ਚਲ ਕੋਈ ਨਾ। ਕਿੰਨੇ ਵਜੇ ਆਏ ਆ? ਪ੍ਰੂਫ ਵੀ ਰੱਖਣਾ ਹੁੰਦਾ ਵੀ ਇੰਨੇ ਵਜੇ ਆਏ ਆ। ਜ਼ਰੂਰ ਰੱਖੋ, ਜ਼ਰੂਰ ਰੱਖੋ, ਠੀਕ ਆ? ਮੇਰਾ ਵੀ ਬਣਾ ਦੇ, ਲੈ ਮੇਰਾ ਵੀ ਬਣਾ ਦੇ। ਹੈਲੋ ਗਾਈਸ, ਪੂਰੇ ਅੰਦਰ ਆ ਜਾਓ। ਆਪਾਂ ਪਹੁੰਚ ਗਏ ਜੋਤ ਕੋਲੇ। ਮਹਿੰਦੀ ਲੱਗੀ ਹੋਈ ਆ ਭੈਣ ਦੀ ਤਾਂ ਆ ਗਿਆ। ਕਦੋਂ ਕਦੋਂ ਕੰਮ ਸਟਾਰਟ ਹੋਇਆ ਸੀ ਸੱਚੀ ਤੌਰ ਤੇ? ਜਮਾਂ ਹੀ ਕੰਮ ਤੋਂ ਵਿਹਲੀ ਸੀ, ਪਰ ਮੈਂ ਜੋਤ ਕੋਲੇ ਜਾਣਾ ਸੀ। ਸਮਰ ਵੀ ਉੱਥੇ ਖੜੇ ਤਕਰੀਰ ਵੀ ਲੈ ਵੀ ਮਾਈਆਂ ਦੀ ਰਸਮ ਹੋਣ ਲੱਗੀ ਹੈ ਨਾ, ਸਾਡੇ ਨੀ ਹੁੰਦੀ ਨਾ ਸਾਡੇ ਹੋਰ ਹਿਸਾਬ ਨਾਲ ਹੁੰਦੀ ਉਧਰ ਦੁਆਬੇ ਚ। ਉਹ ਕਿਵੇਂ ਹੁੰਦੀ ਆ? ਸਾਡੇ ਮਾਈਆਂ ਲਾਉਂਦੇ ਆ ਇਹ, ਖਵਾਉਂਦੇ ਆ ਸਾਡੇ ਹਲਦੀ ਆ। ਇਧਰ ਕਰਨਾ ਹੀ ਬੰਦੇ ਬੰਦੇ ਆ। ਅੱਛਾ, ਪੈਰ ਤੇ ਕਰਨਾ ਬੰਦੇ ਇਧਰ? ਇਹ ਪਹਿਲੀ ਵਾਰ ਦੇਖ ਰਹੀ ਆ ਮੇਰਾ। ਸਾਡੇ ਹੱਥ ਨਹੀਂ ਕਰਦੇ ਨਾ ਇਹ, ਸਾਡੇ ਵੀ ਐਂ ਕਰਦੇ ਆ। ਇੱਧਰ ਲਿਆਉਣਾ ਉਹ ਖੜ ਜਾ, ਚੌਂਕੜੀ ਮਾਰ ਕੇ ਬਹਿ ਜਾ, ਬਹਿ ਜਾ ਚੌਂਕੜੀ ਮਾਰ ਕੇ। ਤੁਸੀਂ ਤਾਂ ਬੰਨ ਗਿਆ ਨਾ, ਵੇਟ ਕਰੋ, ਹੁਣ ਲਾਲ ਨੂੰ ਬੈਠ ਜਾਓ। ਵਾਹ ਅਬਦੁਲ ਨੂੰ ਬੜਾ ਨਾ ਹੋਣ ਦਾ ਕਰਨੀ ਸਹੀ ਲਾਣੀ ਆ ਨਾ। ਮਾਈਆਂ ਦਾ ਗੀਤ ਆਉਂਦਾ ਕਰਦੇ
ਬਹਿਜੋ ਬਹਿਜੋ ਦੀਦੀ ਨਾਲ ਮੈਂ ਆਏ ਨਹੀਂ ਪੈਂਦਾ ਗਾਓ ਗੀਤ ਗੀਤ ਗਾਓ ਮੈਨੂੰ ਮਾਈਆਂ ਦੀ ਰਸਮ ਸੁਹਾਗ ਹੀ ਗਾਉਂਦੇ ਹੋਣਗੇ ਮੈਨੂੰ ਲੱਗਦਾ ਸੁਹਾਗ ਹੀ ਗਾਉਣੇ ਹੋਣਗੇ ਚੱਲ ਚੱਕੀਏ ਯਾਦ ਕਰ ਲੈਂਦੇ ਮਾੜੇ ਸੇਮ ਹੀ ਸੇਮ ਹੀ ਖਾ ਲੋ ਜਿਵੇਂ ਪਹਿਲਾਂ ਬੋਲਿਆ ਕਰਨਗੇ ਸੇਮ ਤੁਸੀਂ ਬੋਲ ਪਿਆ ਕਰੋ ਸਾਡੇ ਨਿਤ ਨਿਤ ਆਵੇ ਬਾਬੂ ਦੇ ਮਨ ਵਿੱਚ ਸ਼ਾਦੀਆਂ ਜੀ ਮਾਤਾ ਸਗਣ ਮਨਾਵੇ ਬਾਬੂ ਦੇ ਮਨ ਵਿੱਚ ਸ਼ਾਦੀਆਂ ਜੀ ਮਾਤਾ ਸਗਣ ਮਨਾਵੇ ਲਖਣਾ ਜੀ ਸਾਡੇ ਨਿਤ ਨਿਤ ਆਵੇ ਜੁਦਾ ਦੀਨ ਸੁਲਖਣਾ ਜੀ ਸਾਡੇ ਨਿਤ ਨਿਤ ਆਵੇ ਮੇਰਾ ਇੱਕ ਮਨ ਮੇਰੀ ਭੂਆ ਗਾਉਂਦੀ ਹੁੰਦੀ ਸੀ ਰੋਣ ਲੱਗ ਜਾਂਦੀ ਹੁੰਦੀ ਸੀ ਇਹ ਗਾਣਾ ਗਾਉਂਦੀ ਉਹ ਬੜਾ ਸੋਹਣਾ ਹੁੰਦਾ ਮੇਰਾ ਤਾਂ ਆਪ ਬੋਲ ਬੈਠਿਆ ਪਿਆ ਚੱਲ ਕੋਈ ਨਾ ਗਾਉਣੇ ਆ ਤੁਸੀਂ ਗਾਓ ਨਾ ਕੋਈ ਨਾਲ ਆਵੇ ਆਪਾਂ ਕਹੀਏ ਆਉਂਦੀ ਨੀ ਤੈਨੂੰ ਭੈਣ ਕਿੱਥੇ ਭੈਣ ਨੇ ਗਾਉਣਾ ਸੀ ਮੇਰਾ ਭੈਣੇ ਤੁਸੀਂ ਗਾਉਣਾ ਨਾ ਮੇਰੇ ਨਾਲ ਇੱਕ ਹੋਰ ਭੈਣ ਸੀ ਉੱਥੇ ਕਿੱਧਰ ਗਏ ਉਹ ਫਿਰਦੇ ਨੇ ਮਹਿੰਦੀ ਲਾਈ ਜਾਂਦੇ ਨੇ ਹੋ ਗਿਆ ਬਸ ਆ ਗਈ ਹੋ ਗਈ ਰਸਮ ਸਾਰੀ ਚਲੋ ਪਤਾ ਨਹੀਂ ਆਵਾਜ਼ ਨਿਕਲੂ ਪਤਾ ਨਹੀਂ ਨਹੀਂ ਨਿਕਲਣੀ ਬਾਬੜਾ ਸੱਤ ਮਿਲਿਆ
ਬਾਬਲ ਚਮ ਚਮ ਰੋਵੇ, ਤੂੰ ਕਿਉਂ ਰੋਵੇ ਬਾਬਲ, ਤੂੰ ਕਿਉਂ ਰੋਵੇ ਬਾਬਲਾ, ਧੀਆਂ ਤਨ ਪਰਾਏ ਧੀਆਂ ਦੇ ਡੇਰੇ ਨੇ ਦੂਰ ਜੀ ਸਾਥੋਂ ਮਿਲਿਆ ਨਾ ਜਾਵੇ ਬਾ ਪਾਲੀਆਂ ਚਾਚਾ ਚਮ ਚਮ ਰੋ ਮੋਰਾ ਨੇ ਪਹਿਲਾਂ ਵੀਰਾ ਕਹਾਂਗੇ ਪਾਲੀਆਂ ਵੀਰਾ ਚਮ ਚਮ ਰੋਵੇ ਬੈਠ ਸੀਧਾ ਕੱਢ ਰਹੀਆਂ ਮੇਰੇ ਜਾ
ਸਿੰਗਰ ਥੋੜੇ ਜਿਹੇ ਲੇਟ ਆਏ ਆ ਠੀਕ ਲੋ ਤਕਦੀਰ ਉੱਠ ਗਈ ਮੇਰਾ ਪੰਜ ਚ ਹੀ ਬਣਾਉਣਾ ਇਹ ਚ ਵਧੀਆ ਬਣਾਉਣਾ ਆ ਸਾਰੇ ਨੇ ਇੱਕੋ ਹੀ ਲਾ ਪਾਉਂਦੇ ਨਾ ਨਾ ਆਓ ਵੇਖ ਲੈ ਕੈਮਰੇ ਦੇ ਫਿਰ ਕੀ ਆਪਾਂ ਕਿਹੜਾ ਕਾਪੀਰਾਈਟ ਪਾਉਂਦੇ ਆਪਾਂ ਕਿਹੜਾ ਇੱਕ ਦੂਜੇ ਨੂੰ ਕਾਪੀਰਾਈਟ ਨਾਲੇ ਮੈਂ ਕਰ ਲੈਣਾ ਬਾਉਂ ਉਹ ਕਿਦਣ ਬਾਉਂ ਮੇਰੇ ਕੰਨ ਨੂੰ ਬਾਉਂ ਚਲ ਅੱਗੇ ਪਿੱਛੇ ਹੁੰਦਾ ਟਾਈਮ ਦਾ ਆਪਣਾ ਕੁਝ ਨਹੀਂ ਹੁੰਦਾ ਐਦਾਂ ਦਾ ਬਣਾ ਦੇ ਮੇਰਾ ਤਾਂ ਮੇਰੇ ਫੋਨ 'ਚ ਕੋਈ ਬਣਾ ਨਹੀਂ ਰਿਹਾ ਬਣਾਈ ਪਾ ਮੈਨੂੰ ਮੈਨੂੰ ਪੜਾ ਅੱਛਾ ਉਹ ਤਾਂ ਵੀਰੇ ਦਾ ਬਣਾਉਂਦੇ ਹੋਣਗੇ ਹਾਂ ਇਧਰ ਉਧਰ ਜੂਨ ਕਰ ਦਿਓ ਮਾੜਾ ਮੋਟਾ ਇਧਰ ਦਿਖਾ ਦਾਂਗੇ ਕੁਝ ਹੋਰ ਚਲੋ ਹੋਰ ਦਿਖਾ ਦਿਓ ਕਿਹੜੇ ਕਿਹੜਾ ਕੰਮ ਉੱਚੀ ਲੰਮੀਆਂ ਟਾਹਲੀਆਂ ਵਿੱਚ ਗੁਜਰੀ ਦੀ ਪੀਂਘ ਮਾਈ ਆ ਬੇੜੀਆਂ ਵੀ ਹੋਰ ਕਿਹੜਾ ਉਹ ਸੋਹਣਾ ਆ ਜਿਹੜਾ ਆ ਭਾਬੀ ਨੇ ਗਾਇਆ ਸੀਗਾ ਕੱਲ ਸ਼ਾਮ ਸ਼ਾਮ ਵਾਲਾ ਮੋਰਾਂ ਨੇ ਪਾਈ ਮੋਰਾਂ ਨੇ ਪਹਿਲਾਂ ਪਾਣੀਆਂ ਦਾ ਬਾਬਲਾ ਸ਼ਾਮ ਦਾ ਮਰ ਗਿਆ ਰੋਵੇਂ ਬਾਬਲਾ ਧੀਆ ਧੰਨਵੇ ਪਰਾਇਆ ਬਾਬਲਾ ਵੀ ਧੀਆ ਧੰਨਵੇ ਪਰਾਇਆ ਮੇਰੇ ਨਾਲ ਆਵਾਜ਼ ਨੀ ਰਲਦੀ ਕਿਸੇ ਦੀ ਉਹਨਾਂ ਦੀ ਰਲ ਜੂ ਤੂੰ ਆ ਜਾ ਮੇਰੇ ਨਾਲ ਰਲ ਨਹੀਂ ਭਾਭੀ ਰਲ ਜੂ ਲਾਲੀ ਕਿਧਰ ਗਈ ਕੋਈ ਜਵਾਬ ਆ ਸੇ ਖੜੀ ਮੈਂ ਤੇ ਉਹ ਕਿਧਰ ਗਈ ਗੱਗੂ ਕਿਧਰ ਗਈ ਗੱਗੂ ਗਾਲ ਉਹ ਮੇਰੇ ਹੱਥ ਥੱਕ ਜਾਣਗੇ ਚਲਾ ਕੇ ਦੇ ਦੋਨੋਂ ਸਟਾਰਟ ਕਰਕੇ ਦੇ ਦੋਨੋਂ ਕੰਮ ਕਰੋ ਪਹਿਲਾਂ ਜਿਹੜਾ ਕਰਨਾ ਆ ਲੱਡੂ ਲੱਡੂ ਇੱਕ ਜਲੇਬੀ ਦੀ ਪਲੇਟ ਰੱਖ ਦੇ ਪ੍ਰਭਾਵ ਪੈ ਜੂ ਇੱਧਰ ਆ ਜਾ ਇੱਥੇ ਬੈਠ ਤੇਰੀ ਮਹਿੰਦੀ ਬੈਠੀ ਚੱਲ ਭਾਈ ਉਹ ਉੱਧਰ ਲਾਉਣਾ ਨਾ ਆਇਆ ਅਸੀਂ ਬੜੀਆਂ ਟ੍ਰੈਡੀਸ਼ਨਲ ਜੀ ਮੰਨ ਨੇੜੇ ਮੇਰੇ ਬਾਹਰ ਕਰ ਜਾਂਦੀ ਵੇਖ ਕਰੋ ਹੁਣ ਗੁੜੀਆ ਕਹਿੰਦੀ ਦੇਖਾ ਠੀਕ ਹੈ ਅੱਜ ਬੈਗ ਤਾਂ ਹੋਇਆ ਪਾਸ ਸਟਾਰ ਬਣੇ ਚਲੋ ਚਲੋ ਸਟਾਰ ਬਣੇ ਉਹ ਗਰਾਉਂਡ ਵੀ ਹਾਂਜੀ ਗਰਾਉਂਡ ਤੋਂ ਗਰਾਉਂਡ ਤੋਂ ਗੁੜੀਆ ਕਹਿੰਦੀ ਦੇਖੋ ਚੱਕਰੀ ਆ ਜਾਂਦੀ ਤੁਹਾਨੂੰ ਆ ਗਏ ਨਹੀਂ ਆ ਗਏ ਕਿੱਥੇ ਚੱਕ ਕਾਲ ਆ ਗਿਆ
ਇੱਧਰ ਚਾਹ ਲੱਗੀ ਪਈ ਹੈ, ਚਾਹ ਛੱਕੀ ਜਾਂਦੇ ਸਾਰੇ। ਪਾਪਾ ਉਧਰ ਉਹਦੇ ਚ ਸ਼ੋ ਯੂਰ ਟੀਥ, ਉਹਨੂੰ ਕੀ ਪਤਾ ਲੱਗਦਾ ਖੁਰਕ ਲੜੀ ਜਾਂਦੀ ਸਿਰ ਚ। ਆ ਗਈ ਲਾਈਟ ਬੰਦ ਕਰਤੀ, ਨਹੀਂ ਰਹੋ ਗਿਆ ਇੱਧਰ ਤਾਂ ਜਮੀ ਨਹੀਂ ਰਹੋ। ਗਿੱਧੇ ਦੀ ਤਾਂ ਆਵਾਜ਼ ਹੀ ਨਹੀਂ ਆਈਗੀ, ਗਿੱਧੇ ਹੁਣ ਮਹਿੰਦੀਆਂ ਲੱਗੀਆਂ ਲੋਕਾਂ ਨੂੰ ਤਾਂ ਜੀ ਜੀ ਕਰਦਾ, ਮੈਨੂੰ ਕਹਿੰਦਾ ਕੋਟ ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ, ਕੋਟ ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ, ਕੋਟ ਜੇਠ ਨੂੰ ਅੱਗ ਲੱਗ ਜੇ ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਜਦ ਮੈਂ ਬਾਗੀ ਪੇਕੇ ਨਹੀਂ ਜਾ ਵੱਡੀ ਦਾ ਕਲਸ਼ਨਾ ਰੂੜੀ ਚੜ ਚੜ ਵੇਖੇ ਵੱਡੀ ਦਾ ਕਲਸ਼ਨਾ ਰੂੜੀ ਚੜ ਚੜ ਵੇਖੇ ਮਾਪੇ ਤਾਂ ਤੀਆਂ ਨੂੰ ਸੁਲਾਉਂਦੇ ਨੀ ਰੱਜ ਦੇ, ਮਾਪੇ ਤਾਂ ਤੀਆਂ ਨੂੰ ਸੁਲਾਉਂਦੇ ਨੀ ਰੱਜ ਦੇ ਸਹੁਰੇ ਕਾਤੋ ਕਰ ਸੋਚਾ ਮਾਏ ਮੇਰੀਏ ਮੈਂ ਕੱਲੀ ਬਹਿ ਕੇ ਸੋਚਾਂ ਮਾਏ ਮੇਰੀਏ ਮੈਂ ਕੱਲੀ ਬਹਿ ਕੇ ਸੋਚਾਂ ਨੀ ਸੋਚਾਂ ਮਾਏ ਮੇਰੀਏ ਮੈਂ ਕੱਲੀ ਸੋਹਰਿਆਂ ਦੇ ਕਰ ਮੱਝਾਂ ਬਥੇਰੀ ਪੇਕਿਆਂ ਦੇ ਕਰ ਮੱਝਾਂ ਬਥੇਰੀਆਂ ਪੇਕਿਆਂ ਦੇ ਕਰ ਸਹੁਰਿਆਂ ਦੇ ਕਰ ਕਟੀ ਵੀ ਨਾ ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ ਮੇਰੇ ਵਰਗੀ, ਮੇਰੇ ਵਰਗੀ ਪੇਕਿਆਂ ਦਾ ਕਰ ਖੁੱਲਮ ਖੁੱਲਾ, ਪੇਕਿਆਂ ਦਾ ਕਰ ਖੁੱਲਾ ਸਹੁਰਿਆਂ ਦੀ ਪੀੜੀ ਥਾਂ ਦੇ ਜਾ ਮੈਂ ਨੀ ਬਸਣਾ ਪੱਤੀ ਤੇਰੀ, ਸਾਰੀਆਂ ਵੀਰੇ ਤੁਹਾਡੇ ਤੋਂ ਬਾਰੇ ਪੱਤੀ ਤੇਰੀ ਮਾਂ ਦੇ ਜਾ ਮੈਂ ਨੀ ਬਸਣਾ ਜੁੱਤੀ ਵਿੱਚ ਰੁਪਈਆ ਜੁੱਤੀ ਰੱਖਣੀ ਨਾ ਆਵੇ ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ ਵੀਰ ਗਿਆ ਪਰਦੇਸ ਭਾਬੋ ਰੱਖਣੀ ਜੁੱਤੀ ਵਿੱਚ ਰੁਪਈਆ ਜੁੱਤੀ ਚੱਕ ਕੇ ਵਰਕਾਵਾਂਗੇ ਵੀਰ ਗਿਆ ਪਰਦੇਸ ਭਾਬੋ ਰੱਖ ਕੇ ਵਰਕਾਵਾਂਗੇ ਵੀਰ ਗਿਆ ਪਰਦੇਸ ਭਾਬੋ ਰੱਖ ਕੇ ਮੇਰੀ ਸੱਸ ਬੜੀ ਕਪੱਤੀ ਪੈਰੀ ਪੋਣ ਨਾ ਦੇਵੇ ਜੁੱਤੀ ਮੈਂ ਵੀ ਜੁੱਤੀ ਪਾਉਣੀ ਆ ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਆ ਮੁੰਡਿਆ ਰਾਜੀ ਰਹਿ ਜਾ ਗੁੱਸੇ ਚੱਲ ਮੇਰੀ ਸੱਸ ਬੜੀ ਸੁਨੱਖੀ ਪੈਰੀ ਪਾਉਣ ਦਿੰਦੀ ਹੈ ਜੁੱਤੀ ਸੱਸ ਬੜੀ ਸੁਨੱਖੀ ਪੈਰੀ ਪਾਉਣ ਦਿੰਦੀ ਹੈ ਜੁੱਤੀ ਨਾਲੇ ਆਪ ਵੀ ਪਾਉਂਦੀ ਹੈ ਮੇਰੀ ਸੱਸ ਸਹੇਲੀਆਂ ਵਰਗੀ ਨੀ ਮੈਨੂੰ ਬੜਾ ਹੀ ਚਾਹੁੰਦੀ ਹੈ ਮੇਰੀ ਸੱਸ ਸਹੇਲੀਆਂ ਵਰਗੀ ਮੈਨੂੰ ਬੜਾ ਹੀ ਚਾਹੁੰਦੀ ਹੈ ਆਣੀ ਸੁਨੱਖੀਏ ਮਾਮਾ ਤੀਆਂ ਨੱਚੀਏ ਆਣੀ ਸੁਨੱਖੀਏ
ਮਾਵਾਂ ਤੀਆਂ ਨੱਚੀਏ ਚੰਨੇ ਉੱਤੇ ਚੰਨਾ ਚੰਨਾ ਪਰ ਆਏ ਸਾਗ ਦਾ ਕਿਸੇ ਨੂੰ ਕੀ ਪਤਾ ਮਾਵਾਂ ਤੀਆਂ ਦੇ ਬਰਾਗ ਦਾ ਕਿਸੇ ਨੂੰ ਕੀ ਪਤਾ ਮਾਵਾਂ ਤੀਆਂ ਦੇ ਬਰਾਗ ਦਾ ਬਾਗੇ ਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ ਮੌਜ ਬੜੀ ਵੀ ਇਹਨਾਂ ਮਾਪਿਆਂ ਦੇ ਬੂਹੇ ਮੌਜ ਬੜੀ ਇਹਨਾਂ ਮਾਪਿਆਂ ਦੇ ਸਾਡੇ ਮੁੰਡੇ ਪੱਗਾਂ ਬੰਨਦੇ ਸਾਡੇ ਮੁੰਡੇ ਪੱਗਾਂ ਬੰਨਦੇ ਤੂੰ ਬੰਨਦਾ ਏ ਪਰਨਾ ਮੇਰੇ ਮਾਪਿਆਂ ਨੇ ਤੈਨੂੰ ਸਾਖ ਨਹੀਂ ਕਰਨਾ ਮੇਰੇ ਮਾਪਿਆਂ ਨੇ ਤੈਨੂੰ ਸਾਖ ਨਹੀਂ ਕਰਨਾ ਕਰ ਗਏ ਤਾਂ ਬਾਗੇ ਦੀ ਨਦੀ ਦੇ ਵਿੱਚ ਫੁੱਲਾਂ ਦੀਆਂ ਕਿਆਰੀਆਂ ਧੰਨ ਮੇਰੇ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ ਧੰਨ ਮੇਰੇ ਮਾਪੇ ਪੁੱਤਾਂ ਵਾਂਗੂ ਪਾਲੀਆਂ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ ਇੱਕੋ ਕਵੀ ਦੇ ਘਰਦਾਨ ਜਦੋਂ ਲੜਦਾ ਤੇਲਾ ਦੇ ਨਾਲ ਘਰਦਾਨ ਜਦੋਂ ਲੜਦਾ ਤੇਲਾ ਦੇ ਨਾਲ ਘਰਦਾਨ ਸਭ ਤੋਂ ਪਿਆਰੀ ਮੈਨੂੰ ਤੂੰ ਬੀਬੀ ਨਾਨਕ ਦੇ ਸਭ ਤੋਂ ਪਿਆਰੀ ਮੈਨੂੰ ਤੂੰ ਬੀਬੀ ਨਾਨਕ ਦੇ ਤੇਰੇ ਤੋਂ ਪਿਆਰਾ ਤੇਰਾ ਵੀਰ ਨੀ ਜਦ ਗਾਲਾਂ ਦਿੰਦਾ ਦਿਖਦਾ ਦੰਦਾ ਵੀਰ ਨੀ ਜਦ ਗਾਲਾਂ ਦਿੰਦਾ ਦਿਖਦਾ ਦੰਦਾ ਵੀਰੇ ਨੂੰ ਫੜਾ ਦਿਓ ਹੋਰ ਮੈਂ ਕਿ ਤੁਸੀਂ ਬਣਾ ਦਿਓ ਆ ਜਾ ਕੱਦੂ ਤੇਰਾ ਮੇਰਾ ਪਿਆਰ ਤੇਰੀ ਬੰਦ ਡੱਬੇ ਵਿੱਚ ਲੱਗਣਾ ਨਹੀਂ ਜਰੂ ਆ ਕੇ ਨਹੀਂ ਪਤਾ ਕਿਹੜਾ ਇਸ ਨੂੰ ਛੇੜੂ ਆ ਕੇ ਜਾਤਰਾ ਦੱਸਣਾ ਨਹੀਂ ਪਿਛਕਾਰੇ ਦੇ ਨਿਸ਼ਨਣ ਕੀ ਆਪਾਂ ਦੋਹਾਲੇ ਪਿਛਕਾਰੇ ਦੇ ਨਿਸ਼ਨਣ ਪਾਣੀ ਜੀਤੋ ਹੋਈਏ ਪੀਏ ਠੰਡਾ ਪਾਣੀ ਨੀ ਅੱਖ ਤਾਂ ਤੇਰੀ ਪਾਣ ਦਾ ਪੱਤਾ ਅੱਖ ਤਾਂ ਤੇਰੀ ਪਾਣ ਦਾ ਪੱਤਾ ਠੋਡੀ ਸੁਰਮੇ ਦਾਣੀ ਨੀ ਮੈਂ ਕੁੜੀ ਮਾਨਾ ਦੀ ਐਰ ਗੈਰ ਨਾ ਜਾਣੀ ਮੈਂ ਕੁੜੀ ਮਾਨਾ ਦੀ ਐਰ ਗੈਰ ਨਾ ਜਾਣੀ ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ ਮਾਰ ਦੰਜਤਾ ਲਲਕਾਰੇ ਵੀ ਮੈਂ ਵੀ ਕੁੜੀ ਦਿੱਖ ਪਿੰਡ ਦੀ ਮਾਰੂ ਘੋਟਣ ਦਿਖਾ ਦੂੰ ਭੰਬੂ ਤਾਰੇ ਵੀ ਮੈਂ ਵੀ ਕੁੜੀ ਦਿੱਖ ਪਿੰਡ ਦੀ ਮਾਰੂ ਘੋਟਣਾ ਦਿਖਾ ਦੂੰ ਭੰਬੂ ਤਾਰੇ ਮੇਰੀ ਕੁੜੀ ਪਿੰਡ ਬੋਲੀ ਪਾਈਏ ਤਾਂ ਕਰੀਏ ਨਾ ਗਿੱਟ ਮਿੱਟ ਦੀ ਬੋਲੀ ਮਾਰੀਏ ਛੜੇ ਵਿੱਚ ਨੀ ਬੋਲੀ ਮਾਰੀਏ ਛੜੇ ਛੰਨੇ ਉੱਤੇ ਛੰਨਾ ਭਰੇ ਆਏ ਕੀਰ ਦਾ ਵੱਜਦੀ ਏ ਅੱਡੀ ਹਿੱਲੇ ਕਾਲ ਜਾ ਮੰਡੀਰ ਦਾ ਵੱਜਦੀ ਏ ਅੱਡੀ ਹਿੱਲੇ ਕਾਲ ਜਾ ਮੰਡੀਰ ਆਈ ਬਾਬਾ ਨਾਨਕਾ ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ ਇਹੋ ਜਿਹੀਆਂ ਖੁਸ਼ੀਆਂ ਲਿਆਈ ਬਾਬਾ ਨਾਨਕਾ ਕਿਤੇ ਹੂੰ ਕਰਕੇ ਕਦੇ ਹਾਂ ਕਰਕੇ ਕਿਹੜਾ ਦੇ ਦੇਣੀ ਮਟਿਆਰੇ ਲੰਮੀ ਬਾਂ ਕਰਕੇ ਕਿਹੜਾ ਦੇ ਦੇਣੀ ਲੰਮੀ ਬਾਂ ਕਰਕੇ
ਨੱਚਣਾ ਕੌਣ ਨੱਚਣਾ ਕਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ ਨੱਚਣਾ ਤਾਂ ਹੁਣ ਨੱਚਣਾ ਫੜ ਕੇ ਖਿੱਚ ਲਾ ਬਟਨ ਜਿਹਾ ਨੱਪ ਕੇ ਠੇਕਾ ਲਾਉਂਦਾ ਵੇਖਿਆ ਇੱਕ ਵਾਰੀ ਗਿਆ ਜੀ ਤਿੰਨ ਵਾਰੀ ਨੱਚ ਲੈਣਾ।